ਸ਼ਰੇਆਮ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੇ ਨੇ। ਫਰੀਦਕੋਟ ਦੀ ਅਤਿ ਸੁਰੱਖਿਅਤ ਮੰਨੀ ਜਾਂਦੀ ਮਾਡਰਨ ਜੇਲ੍ਹ ਤੋਂ ਬਾਅਦ ਹੁਣ ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਚੈਕਿੰਗ ਅਭਿਆਨ ਦੌਰਾਨ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਨੀਟਾ ਦਿਓਲ ਅਤੇ ਉਸਦੇ ਸਾਥੀ ਮਨਦੀਪ ਸਿੰਘ ਕੋਲੋਂ ਮੋਬਾਈਲ ਫੋਨ ਅਤੇ ਸਿਮ ਕਾਰਡ ਵੀ ਬਰਾਮਦ ਹੋਏ ਨੇ। ਇਸ ਬਰਾਮਦਗੀ ਮੌਕੇ ਇਹਨਾਂ ਗੈਂਗਸਟਰਾਂ ਨੇ ਜੇਲ੍ਹ ਅਧਿਕਾਰੀਆਂ ਨੂੰ ਧਮਕੀਆਂ ਵੀ ਦਿੱਤੀਆਂ। ਦੱਸ ਦਈਏ ਕਿ 27 ਨਵੰਬਰ 2016 ਨੂੰ ਜੇਲ੍ਹ ਬ੍ਰੇਕ ਘਟਨਾ ਦੌਰਾਨ ਗੈਂਗਸਟਰ ਨੀਟਾ ਆਪਣੇ ਹੋਰ ਸਾਥੀਆਂ ਸਣੇ ਫਰਾਰ ਹੋ ਗਿਆ ਸੀ। ਡਿਪਟੀ ਸੁਪਰਡੈਂਟ ਇੰਦਰਜੀਤ ਸਿੰਘ ਕਾਹਲੋਂ ਵੱਲੋਂ ਇੱਕ ਲੈਟਰ ਜਾਰੀ ਹੋਇਆ ਸੀਗਾ ਅਤੇ ਕੁਲਪ੍ਰੀਤ ਸਿੰਘ ਨੀਟਾ ਅਤੇ ਕਮਰਪ੍ਰੀਤ ਸਿੰਘ ਦੋਸ਼ੀ ਨੇ ਕੈਦੀ ਹੈਗੇ ਨੇ ਉਹਨਾਂ ਕੋਲ, ਉਹਨਾਂ ਕੋਲੋਂ ਕੋਈ ਮੋਬਾਈਲ ਬਰਾਮਦ ਹੋਇਆ ਉਹਦੇ ਸੰਬੰਧੀ ਲੈਟਰ ਇਸ਼ੂ ਹੋਇਆ ਸੀ, ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਅਗਲੀ ਤਫਤੀਸ਼ ਜਾਰੀ ਹੈ। ਹਾਂ, ਜੋ ਉਹਨਾਂ ਨੇ ਲਿਖਿਆ ਵਿੱਚ ਕੋਈ ਧਮਕੀ ਦਿੱਤੀ ਹੈ, ਮਾੜਾ ਮੋਟਾ ਉਹਨਾਂ ਨੇ ਮਿਸਬਿਹੇਵ ਕੀਤਾ ਨੇ ਅਤੇ ਦੋਨਾਂ ਕੈਦੀਆਂ ਨੇ ਅਤੇ ਦੋਨਾਂ ਦਾ ਖਰਾਬ ਮਾਮਲਾ ਦਰਜ ਹੋ ਗਿਆ। ਹਾਂ, ਇਹਦਾ ਪ੍ਰੋਡਕਸ਼ਨ ਬੈਡ ਲੈ ਕੇ ਇੱਕ ਦੋ ਦਿਨ 'ਚ ਅਸੀਂ ਇਹਨਾਂ ਨੂੰ ਜੋ ਵੀ ਡੇਟ ਮਿਲਦੀ ਹੈ ਕੋਰਟ ਤੋਂ ਪ੍ਰੋਡਕਸ਼ਨ ਬੈਡ ਲੈ ਕੇ ਲਿਆਵਾਂਗੇ ਅਤੇ ਅਗਲੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ।